respected all listener, Sat Sri Akal. Main security coordinator Darwara Singh from Indus Air Train Private Limited. Main private security de bare galbaat karanga. Jivein ki assi sab jaande haan ki private security ja security ik iho jiha visha hai ki je oh अज हर इंसान लई हर जगह पर किसी भी तरह का कोई भी ईवेंट करन लई किसी भी तरह जे असी स्थिरता चाहते हैं तो सिक्योरिटी बहुत ही जरूरी है। असी सोचते हाँ कि किसी तरह जे सिक्योरिटी नूं असी लैप्स करांगे किसी तरह सिक्योरिटी दे नाल असी कंप्रोमाइज़ करन दी कोशिश करांगे तो उस जगह पर कोई भी इंसीडेंट हो सकता है। जिवें कि किसी देश दे विच जेकर सिक्योरिटी व्यवस्था सही नहीं है तो दूसरे देश उस देश दे लई किसी तरह का भी कोई संबंध बनाउण लई झिझकदे हन कि उस देश दे विच कोई सिक्योरिटी व्यवस्था नहीं है कोई भी काम करन लई नुकसान उठाउणा पै सकदा है इसलिए कोई भी देश नुकसान उठाउणा नहीं चाहुंदा ते उस देश दे नाल जिस देश की सिक्योरिटी व्यवस्था सही नहीं है उस नाल संबंध नहीं बनाना चाहता इसलिए सिक्योरिटी आज बहुत ही इंपॉर्टेंट विषय है। इंपॉर्टेंस ऑफ प्राइवेट सिक्योरिटी सर्विसेज एंड सिक्योरिटी गार्ड। जो सिक्योरिटी सर्विसेज ने वो बहुत ही आजकल के दिनों विच इहो जिहा इंपॉर्टेंट विषय है कि किसी भी जगह पर कोई टेरोरिज्म करप्शन जां किसी तरह कोई भी इंसीडेंट हुंदा है तो उत्थे उसकी जिम्मेवारी सीधी गौरमेंट ते आउंदी है। गौरमेंट अपने वल्लों सिक्योरिटी व्यवस्था बनाउण दी कोशिश करदा है पर किसी समय जदों किसी प्राइवेट संस्था नूं इह काम दित्ता जांदा है तां उह प्राइवेट संस्था भी उस काम नूं बखूबी निभाउंदी है ते जेकर किसी तरह उस दे विच वो उना रूलां नू फॉलो नहीं करता तो उस समय कोई भी इंसीडेंट हो सकता है। जिस तरह कोई सिक्योरिटी गार्ड्स किसी प्राइवेट किसी बिल्डिंग की सुरक्षा करता है किसी सोसाइटी की सुरक्षा करता है उस समय उस सिक्योरिटी गार्ड का रोल बहुत ही इंपॉर्टेंट हुंदा है क्योंकि उस समय सारी जिम्मेवारी उस सिक्योरिटी गार्ड ते हुंदी है कि उसनू दित्ती गई जिम्मेवारी दी सुरक्षा करना उसका फर्ज हुंदा है। इसलिए किसी भी समय जदों इहो जिहा काम किसी भी प्राइवेट संस्था नू दित्ता जांदा है किसी भी प्राइवेट सिक्योरिटी दे हत्थां विच दित्ता जांदा है तो उस समय यह जरूर भरोसा कर लेना चाहिदा है कि वह इंपोर्टेंस यह हुंदी है कि वो ऑर्गनाइजेशन अपने लिए सिक्योरिटी प्रोवाइड कर भी सकती है ये जरूर यकीन कर लेना चाहिए है। ये बहुत ही मुश्किल हो चुका है कि जिथे लोग अपने आप नूं सही तरीके नाल फ्रीली मूव नहीं कर सकते ये उस जगह पर नहीं कर सकते जिस जगह पर सिक्योरिटी का मैटर है जिथे भी सिक्योरिटी है उस जगह पर कोई भी बंदा अपने आप को मूव करने लई जान लई जां किसी तरह भी फ्रीली काम करने लई तैयार होंदा है। सिक्योरिटी गार्ड अजकल बहुत ही एक कॉमन विषय है कि किसी तरह उन्हां वल्लों जो प्रोटेक्शन की जाती है वह बंदियां दी हो सकती है कोई ऑफिसेज हो सकती है दुकाना हो सकदियां हन कोई कमर्शियल कंपलैक्स हो सकता है होटल हो सकता है इंटरनेशनल थेफ्ट एयरपोर्ट सिक्योरिटी हो सकती है। उस समय यहोजे सिक्योरिटी गार्ड जो कि बहुत ही सिक्योरिटी लई बहुत ही निपुण होन हर समय किसी भी रिस्क नू उठाउण लई तैयार होन यहोजे सिक्योरिटी गार्ड प्रोवाइड करने चाहिए हैं। इन्हां विच जो ह्यूमन लाइफ है बहुत ही वैल्यूएबल है। सिक्योरिटी गार्ड ह्यूमन बॉडी दे लई इस तरह बॉडीगार्ड जाने जाता है कि किसी तरह
ਕਿਸੇ ਵੀ ਚੀਜ਼ ਨੂੰ ਕਿਸੇ ਵੀ ਇਹੋ ਜਿਹੇ ਅਨਹੈਪਨਿੰਗ ਨੂੰ ਰੋਕਣ ਦੇ ਲਈ ਉਹ ਸਕਸ਼ਮ ਹੋਣਾ ਚਾਹੀਦਾ ਹੈ ਕਿ ਜਾਂ ਉਹ ਜਿਸ ਵੀ ਪਰਸਨ ਨੂੰ ਸਿਕਿਉਰਿਟੀ ਪ੍ਰੋਵਾਈਡ ਕਰ ਰਿਹਾ ਹੈ ਉਸਦੀ ਜ਼ਿੰਮੇਵਾਰੀ ਪੂਰੀ ਤਰ੍ਹਾਂ ਉਸਦੇ ਉੱਤੇ ਹੁੰਦੀ ਹੈ ਸਿਕਿਉਰਿਟੀ ਗਾਰਡ ਟੂ ਪ੍ਰੋਟੈਕਟ ਪ੍ਰੋਪਰਟੀ ਲਾਈਕ ਹੋਟਲ ਸ਼ੋਪ ਕੰਪਲੈਕਸ ਏਅਰਪੋਰਟ ਐਕਸੈਟਰਾ ਆਰ ਚੀਪਰ ਕੰਪੇਅਰ ਟੂ ਬੋਡੀ ਗਾਰਡ ਸਟਿਲ ਇਟ ਇਜ਼ ਡਿਪੈਂਡਸ ਔਨ ਦਾ ਪ੍ਰੋਪਰਟੀ ਰਿਸਕ ਜੋ ਵੀ ਅਸੀਂ ਸਿਕਿਉਰਿਟੀ ਗਾਰਡ ਪ੍ਰੋਵਾਈਡ ਕਰਦੇ ਹਾਂ ਬਹੁਤ ਹੀ ਘੱਟ ਕੀਮਤ ਦੇ ਵਿੱਚ ਪ੍ਰੋਵਾਈਡ ਕਰ ਸਕਦੇ ਹਾਂ ਸਿਕਿਉਰਿਟੀ ਗਾਰਡ ਵੱਲੋਂ ਜਦੋਂ ਕਿਸੇ ਜਿਊਲਰੀ ਸ਼ੋਪਸ ਨੂੰ ਪ੍ਰੋਟੈਕਸ਼ਨ ਦਿੱਤੀ ਜਾਂਦੀ ਹੈ ਉਹ ਹੋਟਲ ਨਾਲੋਂ ਕਿਉਂਕਿ ਜਿਊਲਰੀ ਸ਼ੋਪ ਦੇ ਵਿੱਚ ਕਿਸੇ ਵੀ ਤਰ੍ਹਾਂ ਕਦੇ ਵੀ ਕੋਈ ਥੈਫਟ ਹੋ ਸਕਦਾ ਹੈ ਕੋਈ ਇਸ ਤਰ੍ਹਾਂ ਦਾ ਹਮਲਾ ਹੋ ਸਕਦਾ ਹੈ ਕਿ ਜੋ ਕਿ ਲੁੱਟ ਦੇ ਇਰਾਦੇ ਨਾਲ ਉਹਨਾਂ ਉੱਤੇ ਅਟੈਕ ਕਰ ਸਕਦੇ ਹਨ ਜਾਂ ਜਿਊਲਰੀ ਸ਼ੋਪ ਦੇ ਵਿੱਚ ਲੁੱਟ ਕੋਈ ਸਮਾਨ ਲੁੱਟ ਸਕਦੇ ਹਨ ਟਾਈਪ ਆਫ ਸਿਕਿਉਰਿਟੀ ਅਲੱਗ ਅਲੱਗ ਪ੍ਰਕਾਰ ਦੀ ਸਿਕਿਉਰਿਟੀ ਗਾਰਡਿੰਗ ਆਫ ਪਰਸਨ ਜਿਹਦੇ ਵਿੱਚ ਅਸੀਂ ਆਖਦੇ ਹਾਂ ਕਿ ਸਿਕਿਉਰਿਟੀ ਆਫ ਪਰਸਨ ਇੱਕ ਗਾਰਡ ਇੱਕ ਪਰਸਨ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਦੇ ਸਮੇਂ ਕਿਹਨਾਂ ਕਿਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਸਿਕਿਉਰਿਟੀ ਗਾਰਡ ਨੂੰ ਕਿਸ ਕਿਹਨਾਂ ਕਿਹਨਾਂ ਚੀਜ਼ਾਂ ਦੇ ਵਿੱਚ ਕਿਸ ਕਿਸ ਸਮੇਂ ਕਿਹੜੀਆਂ ਕਿਹੜੀਆਂ ਚੀਜ਼ਾਂ ਫੋਲੋ ਕਰਨੀਆਂ ਚਾਹੀਦੀਆਂ ਹਨ ਉਹਨਾਂ ਦੇ ਬਾਰੇ ਪਤਾ ਹੋਣਾ ਚਾਹੀਦਾ ਹੈ ਤਾਂ ਕਿ ਕਿਸੇ ਵੀ ਵਿਅਕਤੀ ਨੂੰ ਕੋਈ ਨੁਕਸਾਨ ਨਾ ਪਹੁੰਚ ਸਕੇ ਗਾਰਡਨਿੰਗ ਆਫ ਪ੍ਰੋਪਰਟੀ ਕਿਸੇ ਪ੍ਰੋਪਰਟੀ ਦੀ ਸੁਰੱਖਿਆ ਕਰਦੇ ਸਮੇਂ ਇੱਕ ਸਿਕਿਉਰਿਟੀ ਗਾਰਡ ਨੂੰ ਕਿਹੜੀਆਂ ਗੱਲਾਂ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ ਹਨ ਤਾਂ ਕਿ ਉਸ ਦੀ ਤਾਬਿਆ ਵਿੱਚ ਉਸਦੇ ਕੰਟਰੋਲ ਵਿੱਚ ਦਿੱਤਾ ਗਿਆ ਸਮਾਨ ਕੋਈ ਵੀ ਵੈਲਿਊਏਬਲ ਚੀਜ਼ ਕੋਈ ਵੀ ਸਟੋਰ ਕੋਈ ਵੀ ਇਨਫਰਾਸਟ੍ਰਕਚਰ ਚੋਰੀ ਨਾ ਹੋਵੇ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੂੰ ਡਿਊਟੀ ਕਰਨੀ ਸਿਕਿਉਰਿਟੀ ਪ੍ਰੋਵਾਈਡ ਕਰਨੀ ਚਾਹੀਦੀ ਹੈ ਗਾਰਡਿੰਗ ਈਵੈਂਟਸ ਜਦੋਂ ਕੋਈ ਵੀ ਈਵੈਂਟ ਔਰਗਨਾਈਜ਼ ਕੀਤਾ ਜਾਂਦਾ ਹੈ ਉਸ ਸਮੇਂ ਕਾਫੀ ਲੋਕਾਂ ਦੀ ਭੀੜ ਹੁੰਦੀ ਹੈ ਕਿਸੇ ਕਈ ਤਰ੍ਹਾਂ ਦੇ ਗਿਫਟ ਲੈ ਕੇ ਆਉਂਦੇ ਹਨ ਕਈ ਤਰ੍ਹਾਂ ਦੇ ਲੋਕ ਆਉਂਦੇ ਹਨ ਕਈ ਤਰ੍ਹਾਂ ਦੇ VIPs ਆਉਂਦੇ ਹਨ ਉਸ ਸਮੇਂ ਉਸ ਈਵੈਂਟ ਨੂੰ ਸਫਲ ਬਣਾਉਣ ਦੇ ਲਈ ਸਿਕਿਉਰਿਟੀ ਵਿਵਸਥਾ ਬਹੁਤ ਹੀ ਉੱਚੇ ਦਰਜੇ ਦੀ ਹੋਣੀ ਚਾਹੀਦੀ ਹੈ ਗਾਰਡਿੰਗ ਆਫ ਵੈਲਿਊਏਬਲ ਕੌਸਾਈਨਮੈਂਟ ਐਂਡ ਕਾਰਗੋਸ ਜਦੋਂ ਕਿਤੇ ਇਹੋ ਜਿਹੀ ਕਾਰਗੋ ਜਾਂ ਕਿਸੇ ਏਅਰਪੋਰਟ ਜਾਂ ਕਿਸੇ ਹੋਰ ਇਹੋ ਜਿਹੇ ਇੰਪੋਰਟੈਂਟ ਜਗ੍ਹਾ 'ਤੇ ਕੋਈ ਸਿਕਿਉਰਿਟੀ ਦਾ ਮੁੱਦਾ ਮਿਲਦਾ ਹੈ ਤਾਂ ਉਸ ਸਮੇਂ ਸਿਕਿਉਰਿਟੀ ਨੂੰ ਬਹੁਤ ਹੀ ਧਿਆਨ ਨਾਲ ਦੇਖਣਾ ਚਾਹੀਦਾ ਹੈ ਗਾਰਡਨਿੰਗ ਵਿਦ ਟੈਕਨੀਕਲ ਸਿਕਿਉਰਿਟੀ ਸਿਸਟਮ ਜੋ ਵੀ ਸਿਕਿਉਰਿਟੀ ਦੇ ਲਈ ਸਿਸਟਮ ਅਰੇਂਜ ਕੀਤੇ ਜਾਂਦੇ ਹਨ ਉਹਨਾਂ ਦੀ ਸਿਕਿਉਰਿਟੀ ਕਿਵੇਂ ਕਰਨੀ ਹੈ ਉਹਨਾਂ ਨੂੰ ਕਿਵੇਂ ਸਿਕਿਉਰ ਕਰਨਾ ਹੈ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਦੇ ਸਮੇਂ ਕਿਹੜੀਆਂ ਕਿਹੜੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ ਇਹ ਬਹੁਤ ਹੀ ਸਿਕਿਉਰਿਟੀ ਪਰਸਨ ਦੇ ਲਈ ਜ਼ਰੂਰੀ ਹੁੰਦਾ ਹੈ ਬੇਸਿਕ ਡਿਊਟੀਜ਼ ਆਫ ਐਨ ਅਨਆਰਮਡ ਸਿਕਿਉਰਿਟੀ ਗਾਰਡਸ ਦਿਨ ਦੇ ਸਮੇਂ ਜਦੋਂ ਇੱਕ ਸਿਕਿਉਰਿਟੀ ਗਾਰਡ ਪ੍ਰੋਵਾਈਡ ਕੀਤਾ ਜਾਂਦਾ ਹੈ ਇੱਕ ਸਿਕਿਉਰਿਟੀ ਗਾਰਡ ਡਿਟੇਲ ਕੀਤਾ ਜਾਂਦਾ ਹੈ ਇੱਕ ਸਿਕਿਉਰਿਟੀ ਗਾਰਡ ਨੂੰ ਉਸ ਏਰੀਏ ਦੀ ਰਿਸਪੋਂਸੀਬਿਲਟੀ ਦਿੱਤੀ ਜਾਂਦੀ ਹੈ ਉਸ ਸਮੇਂ ਉਸ ਸਿਕਿਉਰਿਟੀ ਗਾਰਡ ਨੂੰ ਕੀ ਕਰਨਾ ਚਾਹੀਦਾ ਹੈ ਜਾਂ ਕੀ ਕਰਦੇ ਹਨ ਉਹਨਾਂ ਦੇ ਬਾਰੇ ਗੱਲਬਾਤ ਕਰਾਂਗੇ ਕਿ ਕਿਸੇ ਤਰ੍ਹਾਂ ਡਿਲੇ ਐਂਟਰੀ ਟੂ ਅਨਅਥੋਰਾਈਜ਼ਡ ਪਰਸਨ ਕਿ ਕਿਸੇ ਤਰ੍ਹਾਂ ਜਿਸ ਜਗ੍ਹਾ 'ਤੇ ਜਿਸ ਪਰਸਨ ਨੇ ਐਂਟਰੀ ਕਰਨੀ ਚਾਹੀਦੀ ਹੈ ਅਗਰ ਉਸ ਜਗ੍ਹਾ 'ਤੇ ਜਿਸ ਵਿਅਕਤੀ ਨੂੰ ਉਸ ਜਗ੍ਹਾ 'ਤੇ ਐਂਟਰੀ ਲੈਣਾ ਅਥੋਰਾਈਜ਼ ਨਹੀਂ ਹੈ ਉਹਨਾਂ ਨੂੰ ਰੀਕੋਗਨਾਈਜ਼ ਕਰਨਾ ਉਹਨਾਂ ਨੂੰ ਰੋਕਣਾ ਉਹਨਾਂ ਨੂੰ ਚੈੱਕ ਕਰਨਾ ਉਹਨਾਂ ਨੂੰ ਉਸ ਰਸਤੇ 'ਤੇ ਜਾਣ ਤੋਂ ਰੋਕਣਾ ਜਾਂ ਮੋਨੀਟਰ ਕਿਸੇ ਤਰ੍ਹਾਂ ਉਸ ਏਰੀਏ ਦੇ ਵਿੱਚ ਜੋ ਚੀਜ਼ਾਂ ਥੋੜ੍ਹੀ ਦੂਰ 'ਤੇ ਹਨ ਕਲੀਅਰਲੀ ਦਿਖਾਈ ਨਹੀਂ ਦਿੰਦੀਆਂ ਹਨ ਜਾਂ ਕਿਸੇ ਤਰ੍ਹਾਂ ਉਹਨਾਂ ਨੂੰ ਦੇਖਣ ਵਿੱਚ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਉਹਨਾਂ ਨੂੰ ਇੱਕ ਦੂਰਬੀਨ ਦਾ ਇਸਤੇਮਾਲ ਕਰਦੇ ਹੋਏ ਉਹਨਾਂ ਚੀਜ਼ਾਂ ਨੂੰ ਕਲੀਅਰਲੀ ਕਿਸ ਤਰ੍ਹਾਂ ਦੇਖਦਾ ਹੈ ਇਹ ਵੀ ਗਾਰਡ ਦੀ ਦਿਨਚਰਿਆ ਦੇ ਵਿੱਚ ਸ਼ਾਮਲ ਹੈ ਕਿਸੇ ਤਰ੍ਹਾਂ ਜਦੋਂ ਕੋਈ ਵਿਅਕਤੀ ਕਿਸੇ ਰਸਤੇ ਦੇ ਵਿੱਚ ਧੱਕੇ ਤੋਂ ਆਉਣ ਦੀ ਕੋਸ਼ਿਸ਼ ਕਰਦਾ ਹੈ ਸਿਕਿਉਰਿਟੀ ਗਾਰਡ ਤੋਂ ਬਿਨਾਂ ਰੋਕੇ ਤੋਂ ਬਾਵਜੂਦ ਕੋਈ ਇਹੋ ਜਿਹਾ ਪਦਾਰਥ ਲੈ ਕੇ ਅੰਦਰ ਆਉਣ ਦੀ ਕੋਸ਼ਿਸ਼ ਕਰਦਾ ਹੈ
ਕਿਸੇ ਤਰ੍ਹਾਂ ਆਪਣੇ ਅਹੁਦੇ ਦਾ ਗਲਤ ਇਸਤੇਮਾਲ ਕਰਕੇ ਕਿਸੇ ਤਰ੍ਹਾਂ ਕਿਸੇ ਰਸਤੇ ਦੇ ਵਿੱਚ ਐਂਟਰੀ ਕਰਨਾ ਚਾਹੁੰਦਾ ਹੈ ਜਾਂ ਕਿਸੇ ਤਰ੍ਹਾਂ ਕੋਈ ਲੁੱਟ ਖੋਹ ਕਰਨਾ ਚਾਹੁੰਦਾ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਉਤਪਾਦ ਮਚਾਉਣਾ ਚਾਹੁੰਦਾ ਹੈ ਉਹਨਾਂ ਨੂੰ ਵੀ ਰੋਕਣਾ ਸਿਕਿਉਰਿਟੀ ਗਾਰਡ ਦੀ ਦਿਨ ਚਰਿਆ ਦੇ ਵਿੱਚ ਸ਼ਾਮਲ ਹੈ। ਉਸੇ ਤਰ੍ਹਾਂ ਕਿਸੇ ਤਰ੍ਹਾਂ ਆਪਣੀ ਆਈ ਵਾਚ ਉਸ ਏਰੀਏ ਦੇ ਵਿੱਚ ਜੋ ਵੀ ਏਰੀਆ ਉਸ ਦੀ ਰਿਸਪੋਂਸੀਬਿਲਟੀ ਲਈ ਦਿੱਤਾ ਗਿਆ ਹੈ ਉਸ ਨੂੰ ਸੁਰੱਖਿਆ ਦੇ ਲਈ ਦਿੱਤਾ ਗਿਆ ਹੈ ਉਸ ਏਰੀਏ ਦੇ ਉੱਪਰ ਪੂਰੀ ਤਰ੍ਹਾਂ ਛਾਏ ਰਹਿਣਾ ਪੂਰੀ ਨਜ਼ਰ ਗਡਾਏ ਰਹਿਣਾ ਇਹ ਵੀ ਸਿਕਿਉਰਿਟੀ ਗਾਰਡ ਦਾ ਕੰਮ ਹੈ। ਬੀ ਆਈ ਪੀ ਨੂੰ ਪ੍ਰੋਟੈਕਸ਼ਨ ਪ੍ਰਦਾਨ ਕਰਦੇ ਸਮੇਂ ਬੀ ਆਈ ਪੀ ਦਾ ਅਹੁਦਾ ਕੀ ਹੈ ਬੀ ਆਈ ਪੀ ਨੂੰ ਇੰਪੋਰਟੈਂਸ ਕੀ ਹੈ ਬੀ ਆਈ ਪੀ ਨੂੰ ਕਿਸ ਪ੍ਰਕਾਰ ਦਾ ਥਰੀਡਸ ਹੈ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਬੀ ਆਈ ਪੀ ਨੂੰ ਸਿਕਿਉਰਿਟੀ ਪ੍ਰਦਾਨ ਕੀਤੀ ਜਾਂਦੀ ਹੈ ਜਿਵੇਂ ਕਿਸੇ ਵੈਰੀ ਵੈਰੀ ਇੰਪੋਰਟੈਂਟ ਪਰਸਨ ਜਿਵੇਂ ਰਾਸ਼ਟਰਪਤੀ ਜਾਂ ਕੋਈ ਇਹੋ ਜਿਹਾ ਇੰਪੋਰਟੈਂਟ ਪਰਸਨ ਕੋਈ ਧਰਮ ਗੁਰੂ ਜਿਸ ਨੂੰ ਕਿ ਕਿਸੇ ਫਿਰਕੇ ਵੱਲੋਂ ਕੋਈ ਖਤਰਾ ਹੋਵੇ ਉਹਨਾਂ ਨੂੰ ਜੈੱਡ ਪਲੱਸ ਸਿਕਿਉਰਿਟੀ ਜਿਸ ਦੇ ਵਿੱਚ 36 ਸਿਕਿਉਰਿਟੀ ਗਾਰਡਸ ਜੋ ਕਿ ਉਸਦੀ ਸੁਰੱਖਿਆ ਦੇ ਲਈ ਲਾਏ ਜਾਂਦੇ ਹਨ। ਉਸੇ ਤਰ੍ਹਾਂ ਜੈੱਡ ਸਿਕਿਉਰਿਟੀ ਦੇ ਵਿੱਚ ਵੀ ਇਸੇ ਤਰ੍ਹਾਂ ਜੋ ਗਾਰਡ ਲਾਏ ਜਾਂਦੇ ਹਨ ਉਸ ਵਿਅਕਤੀ ਵਿਸ਼ੇਸ਼ ਨੂੰ ਉਸ ਵੈਰੀ ਵੈਰੀ ਇੰਪੋਰਟੈਂਟ ਪਰਸਨ ਨੂੰ ਸੇਫਟੀ ਪ੍ਰਦਾਨ ਲਈ ਉਹਨਾਂ ਵੱਲੋਂ ਸਿਕਿਉਰਿਟੀ ਦਿੱਤੀ ਜਾਂਦੀ ਹੈ। ਉਹਨਾਂ ਨੂੰ ਆਪਣੇ ਰੋਲ ਆਪਣੇ ਗੋਲ ਉਹਨਾਂ ਦਾ ਟਾਰਗੇਟ ਉਹਨਾਂ ਵੱਲੋਂ ਯੂਜ਼ ਕਰਨ ਵਾਲੇ ਹਥਿਆਰ ਉਹਨਾਂ ਨੇ ਉਹਨਾਂ ਵੱਲੋਂ ਉਸ ਭੀੜ ਦੇ ਨਾਲ ਨਜਿੱਠਣ ਲਈ ਜੋ ਜੋ ਹਦਾਇਤਾਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਹਨ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹ ਆਪਣਾ ਐਕਟ ਕਰਦੇ ਹਨ। ਸਿਕਿਉਰਿਟੀ ਐਟ ਐਕਸੈਸ ਪੁਆਇੰਟ ਜਿੱਥੋਂ ਵੀ ਕੋਈ ਅੰਦਰ ਆਉਣ ਦਾ ਰਸਤਾ ਜਾਂ ਬਾਹਰ ਜਾਣ ਦਾ ਰਸਤਾ ਜਿੱਥੇ ਕੋਈ ਈਵੈਂਟ ਔਰਗਨਾਈਜ਼ ਕੀਤਾ ਜਾ ਰਿਹਾ ਹੈ ਕੋਈ ਆਫਿਸ ਹੈ ਕੋਈ ਹੋਟਲ ਹੈ ਕੋਈ ਏਅਰਪੋਰਟ ਹੈ ਕੋਈ ਰੇਲਵੇ ਸਟੇਸ਼ਨ ਹੈ ਜਿਸ ਜਗ੍ਹਾ 'ਤੇ ਵੀ ਐਕਸੈਸ ਹੈ ਉਸ ਜਗ੍ਹਾ 'ਤੇ ਸਿਕਿਉਰਿਟੀ ਗਾਰਡ ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਚੈੱਕ ਕਰਦਾ ਹੈ ਕਿਵੇਂ ਉਸ ਉਹਨਾਂ ਚੀਜ਼ਾਂ ਨੂੰ ਚੈੱਕ ਕਰਨ ਤੋਂ ਬਾਅਦ ਅੰਦਰ ਆਉਣ ਦੀ ਇਜਾਜ਼ਤ ਦਿੰਦਾ ਹੈ ਉਸ ਦੇ ਬਾਰੇ ਗੱਲਬਾਤ ਕਰਾਂਗੇ। ਉਸੇ ਤਰ੍ਹਾਂ ਕਿ ਜਦੋਂ ਕੋਈ ਸਿਕਿਉਰਿਟੀ ਗਾਰਡ ਕਿਸੇ ਵੀ ਵਿਅਕਤੀ ਨੂੰ ਉਸ ਜਗ੍ਹਾ 'ਤੇ ਆਉਣ ਲਈ ਉਦੋਂ ਅਲਾਓ ਕਰਦਾ ਹੈ ਕਿ ਜਦੋਂ ਉਹਦੇ ਕੋਲ ਕੋਈ ਆਈਡੈਂਟੀਟੀ ਹੋਵੇ ਜਿਵੇਂ ਆਈ ਕਾਰਡ ਕਿ ਜਦੋਂ ਅਸੀਂ ਕਿਸੇ ਸੰਸਥਾ ਵੱਲੋਂ ਇਸ਼ੂ ਕੀਤਾ ਗਿਆ ਆਈ ਕਾਰਡ ਲੈ ਕੇ ਉਸ ਜਗ੍ਹਾ 'ਤੇ ਜਾਂਦੇ ਹਾਂ ਤਾਂ ਸਿਕਿਉਰਿਟੀ ਗਾਰਡ ਉਸ ਆਈ ਕਾਰਡ ਨੂੰ ਚੈੱਕ ਕਰਦਾ ਹੈ ਉਸ ਆਈ ਕਾਰਡ ਨੂੰ ਵੈਰੀਫਾਈ ਕਰਦਾ ਹੈ ਉਸ ਆਈ ਕਾਰਡ ਨੂੰ ਜਿਸ ਸੰਸਥਾ ਵੱਲੋਂ ਇਸ਼ੂ ਕੀਤਾ ਗਿਆ ਹੈ ਉਸ ਦੇ ਬਾਰੇ ਜਾਣਕਾਰੀ ਹਾਸਲ ਕਰਦਾ ਹੈ ਉਸ ਵਿਅਕਤੀ ਨੂੰ ਉਸ ਈਵੈਂਟ ਦੇ ਨਾਲ ਕੋਈ ਮਕਸਦ ਹੈ ਕਿ ਨਹੀਂ ਹੈ ਉਸ ਜਗ੍ਹਾ 'ਤੇ ਆਉਣ ਦਾ ਉਹ ਸਾਰੀਆਂ ਚੀਜ਼ਾਂ ਚੈੱਕ ਕਰਨ ਤੋਂ ਬਾਅਦ ਉਸ ਵਿਅਕਤੀ ਨੂੰ ਅੰਦਰ ਆਉਣ ਦੀ ਆਗਿਆ ਦਿੰਦਾ ਹੈ। ਉਸੇ ਤਰ੍ਹਾਂ ਅਥਰਾਈਜ਼ ਪਰਸਨ ਓਨਲੀ ਕਿ ਇਹੋ ਜਿਹਾ ਰਸਤਾ ਇਹੋ ਜਿਹਾ ਐਕਸੈਸ ਜਿੱਥੇ ਜਿਸ ਈਵੈਂਟ ਦੇ ਵਿੱਚ ਉਹ ਵਿਅਕਤੀ ਹਿੱਸਾ ਲੈ ਰਹੇ ਹਨ ਉਹਨਾਂ ਵਿਅਕਤੀਆਂ ਨੂੰ ਉਸ ਅਥਰਾਈਜ਼ ਐਕਸੈਸ ਤੋਂ ਹੀ ਐਕਸੈਸ ਹੋਣ ਦੇਣਾ ਸਿਕਿਉਰਿਟੀ ਗਾਰਡ ਦਾ ਕੰਮ ਹੈ। ਉਹਨਾਂ ਨੂੰ ਚੈੱਕ ਕਰਨਾ ਉਹਨਾਂ ਦੇ ਵੈਗਸ ਚੈੱਕ ਕਰਨਾ ਉਹਨਾਂ ਕੋਲ ਹੋਣ ਵਾਲਾ ਸਮਾਨ ਚੈੱਕ ਕਰਨਾ ਉਹਨਾਂ ਵੱਲੋਂ ਵੀਅਰ ਕੀਤਾ ਗਿਆ ਆਈਡੈਂਟੀ ਕਾਰਡ ਚੈੱਕ ਕਰਨਾ ਇਹ ਸਿਕਿਉਰਿਟੀ ਗਾਰਡ ਦਾ ਡਿਊਟੀਜ਼ ਹੈ। ਸੀਸੀਟੀਵੀ ਕੈਮਰਾਸ ਕਲੋਜ਼ ਸਰਕਟ ਟੈਲੀਵਿਜ਼ਨ ਡਿਵਾਈਸ ਜੋ ਕਿ ਅੱਜ ਬਹੁਤ ਹੀ ਇੰਪੋਰਟੈਂਟ ਰੋਲ ਅਦਾ ਕਰ ਰਿਹਾ ਹੈ। ਕਿਸੇ ਵੀ ਤਰ੍ਹਾਂ ਜਦੋਂ ਕੋਈ ਵੀ ਵਾਰਦਾਤ ਹੁੰਦੀ ਹੈ ਜੇਕਰ ਉਸ ਜਗ੍ਹਾ 'ਤੇ ਸੀਸੀਟੀਵੀ ਡਿਪਲਾਈ ਕੀਤਾ ਹੋਇਆ ਹੈ ਤਾਂ ਉਸ ਈਵੈਂਟ ਨੂੰ ਉਸ ਇੰਸੀਡੈਂਟ ਨੂੰ ਕਵਰ ਕਰਨ ਦੇ ਲਈ ਸੀਸੀਟੀਵੀ ਕੈਮਰਾ ਅੱਜ ਬਹੁਤ ਹੀ ਇੰਪੋਰਟੈਂਟ ਰੋਲ ਅਦਾ ਕਰ ਰਿਹਾ ਹੈ ਤਾਂ ਕਿ ਜੇ ਕਿਤੇ ਕੋਈ ਵਿਅਕਤੀ ਉਸ ਸਮੇਂ ਗਾਰਡ ਨਹੀਂ ਹੈ ਹੋ ਸਕਦਾ ਕੋਈ ਇਹੋ ਜਿਹੀ ਜਗ੍ਹਾ ਜਿੱਥੇ ਗਾਰਡ ਨਹੀਂ ਰੱਖ ਸਕਦੇ ਜਾਂ ਬਹੁਤ ਹੀ ਜ਼ਿਆਦਾ ਤਾਦਾਦ ਦੇ ਵਿੱਚ ਗਾਰਡ ਰੱਖਣੇ ਪੈਂਦੇ ਹਨ ਉਸ ਜਗ੍ਹਾ 'ਤੇ ਸੀਸੀਟੀਵੀਜ਼ ਡਿਪਲਾਈ ਕੀਤੇ ਗਏ ਹਨ ਅਤੇ ਸੀਸੀਟੀਵੀ ਵੱਲੋਂ ਕਵਰ ਕੀਤਾ ਗਿਆ ਏਰੀਆ ਸਿਕਿਉਰਿਟੀ ਗਾਰਡ ਤੋਂ ਵੀ ਜ਼ਿਆਦਾ ਅਤੇ ਉਸ ਤੋਂ ਬਾਅਦ ਇਸ ਵਿੱਚ ਰਿਕਾਰਡਿੰਗ ਹੋਇਆ ਉਹ ਇੰਸੀਡੈਂਟ
ਅਸੀਂ 10-15 ਦਿਨ ਜਾਂ ਮਹੀਨੇ ਬਾਅਦ ਵੀ ਚੈੱਕ ਕਰ ਸਕਦੇ ਹਾਂ। ਉਸੇ ਤਰ੍ਹਾਂ ਸਿਕਿਉਰਿਟੀ ਗਾਰਡ ਦੇ ਵੱਲੋਂ ਜੋ ਸਕੈਨਰ ਡਿਪਲਾਈ ਕੀਤੇ ਜਾਂਦੇ ਹਨ, ਜਿਵੇਂ ਹੋ ਸਕਦਾ ਹੈ ਕਿ ਏਅਰਪੋਰਟ 'ਤੇ ਜਾਂ ਹੋ ਸਕਦਾ ਰੇਲਵੇ ਸਟੇਸ਼ਨ 'ਤੇ ਜਾਂ ਕੋਈ ਇਹੋ ਜਿਹੇ ਇੰਸਟੀਟਿਊਸ਼ਨਸ ਜਿੱਥੇ ਸਿਕਿਉਰਿਟੀ ਬਹੁਤ ਹੀ ਮਹੱਤਵਪੂਰਨ ਵਿਸ਼ਾ ਹੈ, ਜਿੱਥੇ ਕੋਈ ਵੀ ਵਿਅਕਤੀ, ਕੋਈ ਵੀ ਇਹੋ ਜਿਹਾ ਵੈਲਿਊਨੇਰੇਬਲ ਕੋਈ ਜਗ੍ਹਾ ਹੈ, ਉਸ ਜਗ੍ਹਾ 'ਤੇ ਬੈਗੇਜ ਲਿਜਾਣ ਦੀ ਜਗ੍ਹਾ ਲਿਜਾਣਾ ਅਲਾਓ ਨਹੀਂ ਹੈ, ਉਸ ਦੇ ਬਾਵਜੂਦ ਵੀ ਜੇ ਕੋਈ ਬੈਗੇਜ ਲਿਜਾਣਾ ਚਾਹੁੰਦਾ ਹੈ ਤਾਂ ਉਸ ਨੂੰ ਸਕੈਨਰ ਦੇ ਵਿੱਚੋਂ ਦੀ ਸਕੈਨ ਕਰਕੇ ਹੀ ਨਿਕੱਢਿਆ ਜਾਂਦਾ ਹੈ ਅਤੇ ਉਸਨੂੰ ਸਿਕਿਉਰਿਟੀ ਗਾਰਡ ਜੋ ਵੀ ਸਕੈਨਰ 'ਤੇ ਬੈਠਾ ਹੈ ਉਸ ਚੀਜ਼ ਨੂੰ ਚੈੱਕ ਕਰਦਾ ਹੈ ਕਿ ਕਿਤੇ ਉਸ ਦੇ ਵਿੱਚ ਕੋਈ ਇਹੋ ਜਿਹੀ ਅਨਅਥੋਰਾਈਜ਼ ਕੋਈ ਚੀਜ਼ ਤਾਂ ਨਹੀਂ ਹੈ ਜਿਸ ਦੀ ਵਜ੍ਹਾ ਨਾਲ ਉਹ ਅੰਦਰ ਲਿਜਾ ਕੇ ਕਿਸੇ ਇੰਸਟੀਟਿਊਸ਼ਨ ਨੂੰ ਕੋਈ ਨੁਕਸਾਨ ਪਹੁੰਚਾ ਸਕਦਾ ਹੋਵੇ ਜਾਂ ਉਸ ਦੇ ਵਿੱਚ ਕੋਈ ਲੁਕਾ ਕੇ ਇਹੋ ਜਿਹਾ ਹਥਿਆਰ ਲਿਜਾਂਦਾ ਹੋਵੇ ਜੋ ਕਿ ਅੰਦਰ ਜਾ ਕੇ ਕਿਸੇ ਤਰ੍ਹਾਂ ਕੋਈ ਬਹੁਤ ਹੀ ਵੱਡੀ ਘਟਨਾ ਘਟ ਸਕਦੀ ਹੈ। ਇਹੋ ਜਿਹਾ ਸਮਾਨ ਸਕੈਨਰ 'ਤੇ ਚੈੱਕ ਕੀਤਾ ਜਾਂਦਾ ਹੈ, ਇਹ ਵੀ ਸਿਕਿਉਰਿਟੀ ਗਾਰਡ ਦੀ ਡਿਊਟੀਜ਼ ਹੈ। ਉਸੇ ਤਰ੍ਹਾਂ ਜੋ ਇਸ ਵਿਸ਼ੇ ਦੇ ਵਿੱਚ ਗੱਲਬਾਤ ਹੋਈ ਹੈ ਕਿ ਇਹਦੇ ਵਿੱਚ ਸਿਕਿਉਰਿਟੀ ਆਫ ਪਰਸਨਲ, ਵਿਅਕਤੀਆਂ ਦੀ ਸਿਕਿਉਰਿਟੀ ਜਾਂ ਸਿਕਿਉਰਿਟੀ ਆਫ ਇਨਫਰਾਸਟ੍ਰਕਚਰਸ, ਸਾਜੋ ਸਮਾਨ ਦੀ ਸਿਕਿਉਰਿਟੀ ਜਾਂ ਸਿਕਿਉਰਿਟੀ ਆਫ ਮਟੀਰੀਅਲ ਜਾਂ ਸਿਕਿਉਰਿਟੀ ਆਫ ਇਨਫੋਰਮੇਸ਼ਨ, ਜਿਵੇਂ ਕਿ ਗੱਲਬਾਤ ਹੋਈ ਹੈ ਕਿ ਸਿਕਿਉਰਿਟੀ ਆਫ ਪਰਸਨ ਕਿ ਇੱਕ ਵਿਅਕਤੀ ਵਿਸ਼ੇਸ਼ ਇੱਕ ਪਰਸਨ ਨੂੰ ਕਿਵੇਂ ਸਿਕਿਉਰਿਟੀ ਪ੍ਰਦਾਨ ਕੀਤੀ ਜਾਂਦੀ ਹੈ, ਸਿਕਿਉਰਿਟੀ ਪ੍ਰਦਾਨ ਕਰਦੇ ਸਮੇਂ ਕਿਹੜੀਆਂ ਕਿਹੜੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਿਆ ਜਾਂਦਾ ਹੈ, ਉਹਨਾਂ ਦੇ ਬਾਰੇ ਗੱਲਬਾਤ ਹੋਈ ਹੈ ਕਿ ਜੇਕਰ ਕਿਸੇ ਵੀ ਵਿਅਕਤੀ ਵਿਸ਼ੇਸ਼ ਦੀ ਸਿਕਿਉਰਿਟੀ ਦੇ ਵਿੱਚ ਕੋਈ ਵੀ ਕਤਾਹੀ ਵਰਤੀ ਜਾਂਦੀ ਹੈ ਤਾਂ ਉਸ ਵਿਅਕਤੀ ਵਿਸ਼ੇਸ਼ ਨੂੰ ਖਤਰਾ ਹੋ ਸਕਦਾ ਹੈ। ਉਸੇ ਤਰ੍ਹਾਂ ਸਿਕਿਉਰਿਟੀ ਆਫ ਮਟੀਰੀਅਲ, ਮਟੀਰੀਅਲ ਦੀ ਸਿਕਿਉਰਿਟੀ ਕਰਦੇ ਸਮੇਂ, ਮਟੀਰੀਅਲ ਦੀ ਸਿਕਿਉਰਿਟੀ ਸੁਰੱਖਿਆ ਕਰਦੇ ਸਮੇਂ ਮਟੀਰੀਅਲ ਦਾ ਏਰੀਆ, ਮਟੀਰੀਅਲ ਵਿੱਚ ਰੱਖੇ ਗਏ ਏਰੀਏ ਦੀ ਸਿਕਿਉਰਿਟੀ ਕਰਦੇ ਸਮੇਂ ਕਿ ਮਟੀਰੀਅਲ ਨੂੰ ਕਿਸ ਤਰ੍ਹਾਂ ਕੋਈ ਨੁਕਸਾਨ, ਕਿਸੇ ਤਰ੍ਹਾਂ ਦੀ ਕੋਈ ਐਕਸੀਡੈਂਟ ਦੀ ਘਟਨਾ, ਕੋਈ ਚੋਰੀ ਦੀ ਘਟਨਾ ਤੋਂ ਰੋਕਣ ਦੇ ਲਈ ਵੀ ਜੋ ਸਿਕਿਉਰਿਟੀ ਹੈ ਉਹ ਬਹੁਤ ਜ਼ਰੂਰੀ ਹੈ। ਜਾਂ ਸਿਕਿਉਰਿਟੀ ਆਫ ਇਨਫੋਰਮੇਸ਼ਨ, ਇੱਕ ਬਹੁਤ ਹੀ ਇੰਪੋਰਟੈਂਟ ਟੋਪ ਵਿਸ਼ਾ ਕਿ ਸਿਕਿਉਰਿਟੀ ਆਫ ਇਨਫੋਰਮੇਸ਼ਨ, ਸਿਕਿਉਰਿਟੀ ਆਫ ਇਨਫੋਰਮੇਸ਼ਨ ਅਸੀਂ ਕਿਵੇਂ ਕਾਇਮ ਰੱਖ ਸਕਦੇ ਹਾਂ। ਕਿਸੇ ਵੀ ਆਫਿਸ ਦੇ ਵਿੱਚ ਜਦੋਂ ਕਿਸੇ ਵੀ ਡਾਕੂਮੈਂਟ ਨੂੰ ਜਾਲਣ ਦੀ ਜਾਂ ਉਸਨੂੰ ਕਿਸੇ ਤਰ੍ਹਾਂ ਡਿਸਟਰੋਇਡ ਕਰਨ ਦੀ ਕਿਸ ਦੀ ਜ਼ਿੰਮੇਵਾਰੀ ਹੈ, ਕਿਸ ਜਗ੍ਹਾ 'ਤੇ ਡਿਸਟਰੋਇਡ ਕੀਤਾ ਜਾਂਦਾ ਹੈ, ਕਿਉਂਕਿ ਦੇਖਿਆ ਜਾਂਦਾ ਹੈ ਕਿ ਜੇ ਕਿਸੇ ਤਰ੍ਹਾਂ ਅਸੀਂ ਕੋਈ ਕਾਰਬਨ ਬਰਨ ਕਰਦੇ ਹਾਂ, ਕੋਈ ਪੇਪਰ ਬਰਨ ਕਰਦੇ ਹਾਂ, ਪੇਪਰ ਬਰਨ ਕਰਨ ਦੇ ਬਾਵਜੂਦ ਵੀ ਉਸਦੇ ਉੱਤੇ ਲਿਖਿਆ ਹੋਇਆ ਮਟੀਰੀਅਲ ਅਸੀਂ ਪੜ੍ਹ ਸਕਦੇ ਹਾਂ, ਜੋ ਵੀ ਇਨਫੋਰਮੇਸ਼ਨ ਉਸ ਕਾਗਜ਼ ਦੇ ਉੱਤੇ ਲਿਖੀ ਗਈ ਹੈ ਉਸਨੂੰ ਅਸੀਂ ਪੜ੍ਹ ਸਕਦੇ ਹਾਂ। ਤਾਂ ਉਸੇ ਤਰ੍ਹਾਂ ਜੇ ਅਸੀਂ ਉਹਨਾਂ ਇਨਫੋਰਮੇਸ਼ਨ ਨੂੰ ਅਨਅਟੈਂਡਡ ਰੱਖਾਂਗੇ ਤਾਂ ਕੋਈ ਵੀ ਵਿਅਕਤੀ ਜੋ ਉਸ ਇਨਫੋਰਮੇਸ਼ਨ ਨੂੰ ਗੇਨ ਕਰਨਾ ਚਾਹੁੰਦਾ ਹੈ ਉਹ ਗੇਨ ਕਰਕੇ ਕਿਸੇ ਤਰ੍ਹਾਂ ਸਿਕਿਉਰਿਟੀ ਲੈਪਸ ਕਰ ਸਕਦਾ ਹੈ, ਸਿਕਿਉਰਿਟੀ ਰਿਲੇਟਡ ਕੋਈ ਵੀ ਸਮੱਸਿਆ ਖੜੀ ਕਰ ਸਕਦਾ ਹੈ। ਇਸ ਲਈ ਜਦੋਂ ਵੀ ਕਿਸੇ ਵੀ ਆਫੀਸ਼ੀਅਲ ਡਾਕੂਮੈਂਟ ਨੂੰ ਅਸੀਂ ਡਿਸਟਰੋਇਡ ਕਰਦੇ ਹਾਂ ਤਾਂ ਉਹ ਕਿਸੇ ਵੀ ਜ਼ਿੰਮੇਵਾਰ ਵਿਅਕਤੀ, ਕਿਸੇ ਵੀ ਰਿਸਪੋਂਸੀਬਲ ਵਿਅਕਤੀ ਦੀ ਆਬਜ਼ਰਵੇਸ਼ਨ ਅੰਡਰ ਹੀ ਉਸਨੂੰ ਡਿਸਟਰੋਇਡ ਕਰਨਾ ਚਾਹੀਦਾ ਹੈ ਅਤੇ ਪ੍ਰੋਪਰ ਡਿਸਟਰੋਇਡ ਕਰਨਾ ਚਾਹੀਦਾ ਹੈ ਤਾਂ ਕਿ ਕੋਈ ਵੀ ਵਿਅਕਤੀ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਨੂੰ ਗੇਨ ਨਾ ਕਰ ਸਕੇ, ਗੇਨ ਕਰਕੇ ਕਿਸੇ ਤਰ੍ਹਾਂ ਦਾ ਉਸ ਸੰਸਥਾ ਨੂੰ ਕੋਈ ਨੁਕਸਾਨ ਨਾ ਪਹੁੰਚਾ ਸਕੇ, ਇਸ ਚੀਜ਼ ਨੂੰ ਧਿਆਨ 'ਚ ਰੱਖਣਾ ਚਾਹੀਦਾ ਹੈ। ਥੈਂਕ ਯੂ।